ਕਿਹੜੀ ਫ੍ਰਿਜ? ਅੱਜ ਜਾ ਰਹੇ ਆ ਮੈਂ, ਜੱਸੀ, ਮੰਮੀ, ਡੈਡੀ ਨਵੀਂ ਫ੍ਰਿਜ ਲੈਣ। ਆਪਾਂ ਜਾ ਰਹੇ ਆ ਜਾਲੀਏਟ ਤੋਂ, ਸੋਰੀ ਜਾਲੀਏਟ ਵੱਲ ਜਾ ਰਹੇ ਆ ਆਪਾਂ ਫ੍ਰਿਜ ਲੈਣ ਬਾਈਕ ਤੇ ਜਾਣਾ, ਤੇ ਆਪਾਂ ਬਾਈਕ ਤੇ ਆ ਫ੍ਰਿਜ ਲੈ ਕੇ ਆਵਾਂਗੇ ਠੇਲੇ ਤੇ। ਆਪਾਂ ਜਾ ਰਹੇ ਆ ਨਵੀਂ ਫ੍ਰਿਜ ਲੈਣ, ਮੇਰੇ ਅੱਗੇ ਪਹੁੰਚ ਚੁੱਕੇ ਨੇ, ਮੈਂ ਦੱਸੀ ਜਾ ਰਹੇ ਆ, ਤੁਹਾਨੂੰ ਵੀ ਦਿਖਾਉਂਦੇ ਆ ਫ੍ਰਿਜ ਨਵੀਂ। ਅੱਜ ਚੱਲਦੇ ਆ ਸ਼ਹਿਰ ਦਾ ਵੀ ਨਾਲੇ ਮਾਹੌਲ ਦਿਖਾਉਂਦੇ ਆ ਤੁਹਾਨੂੰ, ਬਹੁਤ ਹੀ ਵਧੀਆ। ਦੀ ਨਵੀਂ ਸਰਵਿਸ ਕਰਾਈ ਹੈ, ਆਦਾ ਮੋਟਰਸਾਈਕਲ ਹੌਲੀ ਹੌਲੀ ਲੈ ਕੇ ਜਾਇਆ ਜੀ, ਕਦੀ 10 ਤੇ ਕਦੀ 20 ਤੇ। ਸੋਚੋ ਦਾ ਕੀ ਕਰਨਾ, ਗੇਅਰ ਗੂਰ ਲੈਂਦੇ ਨੇ ਨਾ, ਕਿਰਾਏ ਤੇ ਕਰਾਂਗੇ ਗੱਲ, ਮੋਟਰਸਾਈਕਲ ਫੜ ਲੈਂਦੇ ਨੇ ਦੇ ਆ। ਕਿਹੜੀ ਹੈ? ਕਿਹੜੀ ਫ੍ਰਿਜ? ਇੱਕ ਆ ਵੀ ਇਹ ਹੈ ਜੀ। ਵੇ ਨਾ ਇੱਕ ਮਿੰਟ ਆ ਵੇਖੋ, ये कितने की पड़ेगी? ये तो बड़ी होगी 255 कितने की पड़ेगी? 2.5 फाइनली ਆਪਾਂ ਲੈ ਲਈ ਆ ਫ੍ਰਿਜ।